ਪਿਆਰੀ ਸਾਧ ਸੰਗਤ ਜੀ, ਅਫਗਾਨਿਸਤਾਨ ਦੀ ਸਾਰੀ ਸੰਗਤ ਵੱਲੋਂ ਬੇਨਤੀ ਹੈ ਜੋ ਕਿ ਇੱਥੇ 285 ਸਿੱਖ ਹਿੰਦੂ ਸਾਡੇ ਵੀਰ ਭਰਾ ਅਸੀਂ ਗੁਰਦੁਆਰੇ ਦੇ ਅੰਦਰ ਹਾਂ। ਤੁਸੀਂ ਪਹਿਲੀ ਵਾਰ ਜਾਣਦੇ ਹੋ ਕਿ 3-4 ਦਿਨ ਤੋਂ ਤਾਲਿਬਾਨ ਕਾਬੁਲ ਆ ਗਏ ਹਨ ਤੇ ਬਾਹਰ ਹਾਲਾਤ ਬਹੁਤ ਨਾਜ਼ੁਕ ਹਨ। ਸਾਡੇ ਕੋਲ ਆਏ ਵੀ ਸਨ ਉਹਨੇ ਤੇ ਹਾਲਾਤ ਬਹੁਤ ਖਰਾਬ ਹਨ। ਅਸੀਂ ਇਹ ਬੇਨਤੀ ਕਰਦੇ ਹਾਂ ਕਿ ਸਾਨੂੰ ਜਿਤਨਾ ਜਲਦੀ ਹੋ ਸਕੇ ਯੂਨਾਈਟਿਡ ਸਿੱਖ ਆਰਗੇਨਾਈਜੇਸ਼ਨ ਤੇ USA ਕੈਨੇਡਾ ਸਿੱਖਾਂ ਨੂੰ ਬੇਨਤੀ ਹੈ ਕਿ ਸਾਨੂੰ ਇਧਰੋਂ ਕੈਨੇਡਾ ਜਾਂ ਅਮਰੀਕਾ ਕੱਢਿਆ ਜਾਵੇ। ਅੱਗੋਂ ਕੀ ਹੋ ਸਕਦਾ ਹੈ, ਅੱਗੋਂ ਕੀ ਹੋ ਸਕਦਾ ਕੋਈ ਪਤਾ ਨਹੀਂ ਹੈ। ਹਾਲਾਤ ਬਹੁਤ ਖਰਾਬ ਹਨ। ਜਿਹੜੇ ਤੁਸੀਂ ਏਅਰਪੋਰਟ ਦੀ ਵੀਡੀਓ ਦੇਖ ਰਹੇ ਹੋ ਕਿ ਇੱਥੇ ਦੇ ਰਹਿਣ ਵਾਲੇ ਵਾਸੀ ਵੀ ਕਿਸ ਤਰ੍ਹਾਂ ਜਹਾਜ਼ਾਂ ਤੋਂ ਡਿੱਗ ਰਹੇ ਹਨ ਤੇ ਜਾਣ ਦੀ ਕੋਸ਼ਿਸ਼ ਕਰ ਰਹੇ, ਨਿਕਲਣ ਦੀ ਕੋਸ਼ਿਸ਼ ਕਰ ਰਹੇ ਹਨ ਕਿ ਅਸੀਂ ਗੁਰਦੁਆਰੇ ਦੇ ਅੰਦਰ ਬੈਠੇ ਹੋਏ ਹਾਂ। ਇਤਨੀ ਇੱਕ ਬੇਨਤੀ ਹੈ ਪਿਆਰੀ ਸਾਧ ਸੰਗਤ ਜੀ, ਹਾਲਾਂਕਿ ਸਾਡੀ ਬੇਨਤੀ ਪ੍ਰਵਾਨ ਕੀਤੀ ਜਾਏ। ਪਿਆਰੀ ਸਾਧ ਸੰਗਤ ਜੀ, ਅਫਗਾਨਿਸਤਾਨ ਦੀ ਸਾਰੀ ਸੰਗਤ ਵੱਲੋਂ ਬੇਨਤੀ ਹੈ ਜੋ ਕਿ ਇੱਥੇ 285 ਸਿੱਖ ਹਿੰਦੂ ਸਾਡੇ ਵੀਰ ਭਰਾ ਅਸੀਂ ਗੁਰਦੁਆਰੇ ਦੇ ਅੰਦਰ ਹਾਂ। ਤੁਸੀਂ ਪਹਿਲੀ ਵਾਰ ਜਾਣਦੇ ਹੋ ਕਿ 3-4 ਦਿਨ ਤੋਂ ਤਾਲਿਬਾਨ ਕਾਬੁਲ ਆ ਗਏ ਹਨ ਤੇ ਬਾਹਰ ਹਾਲਾਤ ਬਹੁਤ ਨਾਜ਼ੁਕ ਹਨ। ਸਾਡੇ ਕੋਲ ਆਏ ਵੀ ਸਨ ਉਹਨੇ ਤੇ ਹਾਲਾਤ ਬਹੁਤ ਖਰਾਬ ਹਨ। ਅਸੀਂ ਇਹ ਬੇਨਤੀ ਕਰਦੇ ਹਾਂ ਕਿ ਸਾਨੂੰ ਜਿਤਨਾ ਜਲਦੀ ਹੋ ਸਕੇ ਯੂਨਾਈਟਿਡ ਸਿੱਖ ਆਰਗੇਨਾਈਜੇਸ਼ਨ ਤੇ USA ਕੈਨੇਡਾ ਸਿੱਖਾਂ ਨੂੰ ਬੇਨਤੀ ਹੈ ਕਿ ਸਾਨੂੰ ਇਧਰੋਂ ਕੈਨੇਡਾ ਜਾਂ ਅਮਰੀਕਾ ਕੱਢਿਆ ਜਾਵੇ। ਅੱਗੋਂ ਕੀ ਹੋ ਸਕਦਾ ਹੈ, ਅੱਗੋਂ ਕੀ ਹੋ ਸਕਦਾ ਕੋਈ ਪਤਾ ਨਹੀਂ ਹੈ। ਹਾਲਾਤ ਬਹੁਤ ਖਰਾਬ ਹਨ। ਜਿਹੜੇ ਤੁਸੀਂ ਏਅਰਪੋਰਟ ਦੀ ਵੀਡੀਓ ਦੇਖ ਰਹੇ ਹੋ ਕਿ ਇੱਥੇ ਦੇ ਰਹਿਣ ਵਾਲੇ ਵਾਸੀ ਵੀ ਕਿਸ ਤਰ੍ਹਾਂ ਜਹਾਜ਼ਾਂ ਤੋਂ ਡਿੱਗ ਰਹੇ ਹਨ ਤੇ ਜਾਣ ਦੀ ਕੋਸ਼ਿਸ਼ ਕਰ ਰਹੇ, ਨਿਕਲਣ ਦੀ ਕੋਸ਼ਿਸ਼ ਕਰ ਰਹੇ ਹਨ ਕਿ ਅਸੀਂ ਗੁਰਦੁਆਰੇ ਦੇ ਅੰਦਰ ਬੈਠੇ ਹੋਏ ਹਾਂ। ਤੇ ਇਤਨੀ ਇੱਕ ਬੇਨਤੀ ਹੈ ਪਿਆਰੀ ਸਾਧ ਸੰਗਤ ਜੀ, ਹਾਲਾਂਕਿ ਸਾਡੀ ਬੇਨਤੀ ਪ੍ਰਵਾਨ ਕੀਤੀ ਜਾਏ। ਵਾਹਿਗੁਰੂ ਜੀ ਪਿਆਰੀ ਸਾਧ ਸੰਗਤ ਜੀ, ਅਫਗਾਨਿਸਤਾਨ ਦੀ ਸਾਰੀ ਸੰਗਤ ਵੱਲੋਂ ਬੇਨਤੀ ਹੈ ਜੋ ਕਿ ਇੱਥੇ 285 ਸਿੱਖ ਹਿੰਦੂ ਸਾਡੇ ਵੀਰ ਭਰਾ ਅਸੀਂ ਗੁਰਦੁਆਰੇ ਦੇ ਅੰਦਰ ਹਾਂ। ਤੁਸੀਂ ਪਹਿਲੀ ਵਾਰ ਜਾਣਦੇ ਹੋ ਕਿ 3-4 ਦਿਨ ਤੋਂ ਤਾਲਿਬਾਨ ਕਾਬੁਲ ਆ ਗਏ ਹਨ ਤੇ ਬਾਹਰ ਹਾਲਾਤ ਬਹੁਤ ਨਾਜ਼ੁਕ ਹਨ। ਸਾਡੇ ਕੋਲ ਆਏ ਵੀ ਸਨ ਉਹਨੇ ਤੇ ਹਾਲਾਤ ਬਹੁਤ ਖਰਾਬ ਹਨ। ਅਸੀਂ ਇਹ ਬੇਨਤੀ ਕਰਦੇ ਹਾਂ ਕਿ ਸਾਨੂੰ ਜਿਤਨਾ ਜਲਦੀ ਹੋ ਸਕੇ ਯੂਨਾਈਟਿਡ ਸਿੱਖ ਆਰਗੇਨਾਈਜੇਸ਼ਨ ਤੇ USA ਕੈਨੇਡਾ ਸਿੱਖਾਂ ਨੂੰ ਬੇਨਤੀ ਹੈ ਕਿ ਸਾਨੂੰ ਇਧਰੋਂ ਕੈਨੇਡਾ ਜਾਂ ਅਮਰੀਕਾ ਕੱਢਿਆ ਜਾਵੇ। ਅੱਗੋਂ ਕੀ ਹੋ ਸਕਦਾ ਹੈ, ਅੱਗੋਂ ਕੀ ਹੋ ਸਕਦਾ ਕੋਈ ਪਤਾ ਨਹੀਂ ਹੈ। ਹਾਲਾਤ ਬਹੁਤ ਖਰਾਬ ਹਨ। ਜਿਹੜੇ ਤੁਸੀਂ ਏਅਰਪੋਰਟ ਦੀ ਵੀਡੀਓ ਦੇਖ ਰਹੇ ਹੋ ਕਿ ਇੱਥੇ ਦੇ ਰਹਿਣ ਵਾਲੇ ਵਾਸੀ ਵੀ ਕਿਸ ਤਰ੍ਹਾਂ ਜਹਾਜ਼ਾਂ ਤੋਂ ਡਿੱਗ ਰਹੇ ਹਨ ਤੇ ਜਾਣ ਦੀ ਕੋਸ਼ਿਸ਼ ਕਰ ਰਹੇ, ਨਿਕਲਣ ਦੀ ਕੋਸ਼ਿਸ਼ ਕਰ ਰਹੇ ਹਨ ਕਿ ਅਸੀਂ ਗੁਰਦੁਆਰੇ ਦੇ ਅੰਦਰ ਬੈਠੇ ਹੋਏ ਹਾਂ। ਤੇ ਇਤਨੀ ਇੱਕ ਬੇਨਤੀ ਹੈ ਪਿਆਰੀ ਸਾਧ ਸੰਗਤ ਜੀ, ਹਾਲਾਂਕਿ ਸਾਡੀ ਬੇਨਤੀ ਪ੍ਰਵਾਨ ਕੀਤੀ ਜਾਏ। ਵਾਹਿਗੁਰੂ ਜੀ।